ਇਸ ਮਸਜਿਦ ਦਾ ਨਾਮ ਪਹਿਲੇ ਤੁਹਾਨੂੰ ਜਿਹੜੀ ਚੀਜ਼ ਵਿਖਾ ਰਿਹਾ ਉਹ ਆ ਮੇਰੇ ਪਿੱਛੇ ਫੁੱਟਬਾਲ ਇਹ ਸਾਹਮਣੇ ਪਿੱਚ ਬਣੀ ਹੈ ਜੀ ਆਹ ਜਿਹੜਾ ਸਾਹਮਣੇ ਤੁਸੀਂ ਬੋਰਡ ਵੇਖ ਰਹੇ ਹੋ ਨਾ ਪਿੰਡ ਦੇ ਸਕੂਲ ਦੇ ਵਿੱਚ ਨਲਕਾ ਜ਼ਰੂਰ ਅਸਲਾਮ ਅਲੈਕੁਮ ਵਰਹਮਤੁਲਾ ਬਰਕਾਤ ਮੈਂ ਆਸਨ ਦਾ ਤੁਸੀਂ ਵੇਖ ਰਹੇ ਹੋ ਮੇਰਾ ਯੂਟਿਊਬ ਚੈਨਲ ਖਿੱਚੀ ਵਲਾਗ ਅੱਜ ਦਾ ਵਲਾਗ ਮੰਜ਼ਦਾ ਸ਼ੁਰੂ ਕਰਨੇ ਆ ਕੁਝ ਦੋਸਤ ਵੀਡੀਓ ਦਾ ਕਾਫੀ ਇੰਤਜ਼ਾਰ ਕਰ ਰਹੇ ਹਨ ਉਹਨਾਂ ਅੱਗੇ ਮਾਜ਼ਰਤ ਹੈ ਕਿ ਵੀਡੀਓ ਕੁਝ ਦਿਨ ਲੇਟ ਹੋ ਗਈ ਅਤੇ ਵਜ੍ਹਾ ਇਹ ਬਣ ਰਹੀ ਹੈ ਕਿ ਜਿਸ ਨਾਲ ਇਹ ਵੀਡੀਓ ਬਣਾਉਣੀ ਹੈ ਹੈਲਥ ਦਾ ਥੋੜ੍ਹਾ ਜਿਹਾ ਇਸ਼ੂ ਆ ਰਿਹਾ ਅਤੇ ਲੇਕਿਨ ਹੁਣ ਇਨਸ਼ਾਅੱਲਾ ਡੇਲੀ ਵਲੌਗ ਹੋਏ ਅਤੇ ਤੁਸੀਂ ਵੀਡੀਓ ਨੂੰ ਮੇਰੀ ਨੂੰ ਲਾਈਕ ਕਰਨਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਔਰ ਦੋਸਤ ਨਾਲ ਵੀ ਸ਼ੇਅਰ ਕਰਨਾ ਹੈ ਜੀ ਤਾਂ ਤੁਹਾਨੂੰ ਮੈਂ ਇੱਕ ਆਪਣੇ ਪਿੰਡ ਦੀ ਨਾ ਖੂਬਸੂਰਤ ਮਸਜਿਦ ਵਿਖਾਉਣਾ ਅਤੇ ਕੁਝ ਵੇਖਣ ਵਾਲਿਆਂ ਨੂੰ ਅੰਦਾਜ਼ਾ ਹੋ ਹੀ ਗਿਆ ਹੋਣਾ ਐਂ ਵੇਖੋ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਮਸਜਿਦ ਹੈ ਅੱਲਾਹ ਪਾਕ ਦਾ ਘਰ ਮਾਸ਼ਾਅੱਲਾ ਜੀ ਸਾਰਿਆਂ ਨੇ ਇਹਨੂੰ ਜ਼ਰੂਰ ਥੱਲੇ ਕਮੈਂਟ 'ਚ ਮਾਸ਼ਾਅੱਲਾ ਦਾ ਕਮੈਂਟ ਕਰਨਾ ਔਰ ਇਸ ਮਸਜਿਦ ਦਾ ਨਾਮ ਮਦਰਸਾ ਕਮਰੁਲ ਇਸਲਾਮ ਖਿੱਚੀਆਂ ਨੇ ਇਹ ਸਾਡੇ ਪਿੰਡ ਦੀ ਬਹੁਤ ਹੀ ਖੂਬਸੂਰਤ ਮਸਜਿਦ ਹੈ ਅਤੇ ਮੈਂ ਇਸ ਵਕਤ ਇਹਦੇ ਵਜ਼ੂ ਖਾਨੇ 'ਤੇ ਬੈਠਾ ਹਾਂ ਜੇ ਕੁਝ ਮੈਂ ਤੁਹਾਨੂੰ ਵਿਊਜ਼ ਵਿਖਾਉਣਾ ਬਹੁਤ ਹੀ ਖੂਬਸੂਰਤ ਮਸਜਿਦ ਇਹ ਮਸਜਿਦ ਸਾਡੇ ਪੈਦਾ ਹੋਣ ਤੋਂ ਵੀ ਪਹਿਲੇ ਦੀ ਇੱਥੇ ਬਣੀ ਹੋਈ ਹੈ ਔਰ ਜਦੋਂ ਦੇ ਅਸੀਂ ਤਕਰੀਬਨ ਵੇਖਣ ਲੱਗੇ ਹਾਂ ਇਹ ਮਸਜਿਦ ਦੀ ਆਪਣੀ ਖੂਬਸੂਰਤੀ 'ਚ ਇਜ਼ਾਫਾ ਹੋਇਆ ਹੈ ਇਹਦੀ ਇੱਕ ਹੋਰ ਬਹੁਤ ਵੱਡੀ ਖਾਸੀਅਤ ਹੈ ਕਿ ਇੱਥੇ ਹਰ ਸੁੰਨੀ ਸ਼ੀਆ ਦੇ ਵਿੱਚ ਇਤਿਹਾਦ ਹੈ ਔਰ ਕੋਈ ਵੀ ਸੁੰਨਤ ਜਮਾਤ ਦਾ ਭਾਈ ਉਹ ਅਹਿਲੇ ਤਸ਼ੀਹ ਦੀ ਮਸਜਿਦ 'ਤੇ ਜਾ ਕੇ ਨਮਾਜ਼ ਪੜ੍ਹ ਸਕਦਾ ਹੈ ਔਰ ਕਾਫੀ ਵੱਡੀ ਤਾਦਾਦ ਦੇ ਵਿੱਚ ਅਹਿਲੇ ਤਸ਼ੀਹ ਜਿਹੜੇ ਨੇ ਉਹ ਇਸ ਮਸਜਿਦ ਦੇ ਵਿੱਚ ਆ ਕੇ ਵੀ ਨਮਾਜ਼ ਪੜ੍ਹਦੇ ਨੇ ਪਹਿਲੇ ਮੈਂ ਤੁਹਾਨੂੰ ਮਸਜਿਦ ਦਾ ਬਾਹਰਲਾ ਹਿੱਸਾ ਵਿਖਾਇਆ ਅਤੇ ਹੁਣ ਮੈਂ ਤੁਹਾਨੂੰ ਮਸਜਿਦ ਦਾ ਅੰਦਰੂਨੀ ਹਿੱਸਾ ਵਿਖਾਉਣਾ ਮਾਸ਼ਾਅੱਲਾ ਚੈੱਕ ਕਰੋ ਕੁਝ ਕੁਰਾਨੇ ਪਾਕ ਪਏ ਨੇ ਸੁਬਹਾ ਇੱਥੇ ਆ ਕੇ ਬੱਚੇ ਕੁਰਾਨੇ ਪਾਕ ਦੀ ਤਾਲੀਮ ਹਾਸਲ ਕਰਦੇ ਨੇ ਅਤੇ ਇਹ ਮੇਰੇ ਪਿੱਛੇ ਹੁਣ ਜਿਹੜਾ ਤੁਸੀਂ ਵੇਖ ਰਹੇ ਹੋ ਇਹ ਕਾਰੀ ਸਾਹਿਬ ਦਾ ਮੈਂਬਰ ਹੈ ਅਤੇ ਕੁਝ ਕੁਰਾਨੇ ਪਾਕ ਇਹ ਪਏ ਨੇ ਅਤੇ ਸਾਹਮਣੇ ਰੋਜ਼ਾ ਰਸੂਲ ਦੀ ਤਸਵੀਰ ਲੱਗੀ ਹੋਈ ਹੈ ਤਾਂ ਹੀ ਖੂਬਸੂਰਤ ਰੌਣਕ ਲਈ ਹੈ ਮਸਜਿਦ ਜਿਹੜੀ ਹੈ ਉਹ ਆਪਣੀ ਚਮਕ ਦਮਕ ਸਦੀਆਂ ਤੋਂ ਜਾਰੀ ਸਾਰੀ ਰੱਖੀ ਹੋਈ ਹੈ ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਮਸਜਿਦ ਪਸੰਦ ਆਈ ਹੋ ਸੀ ਮਸਜਿਦ ਵਾਸਤੇ ਜ਼ਰੂਰ ਲਾਈਕ ਕਰਨਾ ਇਹ ਮਸਜਿਦ ਬਿਲਕੁਲ ਸਾਹਮਣੇ ਹੋ ਜੀ ਬਿਲਕੁਲ ਮਸਜਿਦ ਸਾਹਮਣੇ ਇਸ ਸਾਈਡ 'ਤੇ ਜਿਹੜਾ ਹੈ ਉਹ ਵਜ਼ੂ ਖਾਨਾ ਹੈ ਇਹ ਤੁਹਾਡੇ ਸਾਹਮਣੇ ਵਜ਼ੂ ਖਾਨਾ ਔਰ ਇਹ ਨਮਾਜ਼ੀਆਂ ਵਾਸਤੇ ਸਫਾਂ ਪਈਆਂ ਨੇ ਨਮਾਜ਼ੀ ਨਮਾਜ਼ ਅਦਾ ਕਰਦੇ ਨੇ ਔਰ ਉਸ ਤੋਂ ਬਾਅਦ ਇਹ ਜਿਹੜੀ ਸਾਹਮਣੇ ਜਗ੍ਹਾ ਹੈ ਇੱਥੇ ਮਹਿਫਲ ਦਾ ਇਨਕਾਦ ਹੁੰਦਾ ਹੈ ਛੋਟੀ ਵੱਡੀ ਜਿਹੜੀ ਵੀ ਮਹਿਫਲ ਹੋਵੇ ਉਸ ਦਾ ਇਨਕਾਦ ਇਸ ਜਗ੍ਹਾ 'ਤੇ ਹੁੰਦਾ ਹੈ ਔਰ ਇਸ ਸਾਈਡ 'ਤੇ ਇਹਦਾ ਮੇਨ ਗੇਟ ਹੈ ਜਿੱਦਾਂ ਬਾਹਰੋਂ ਵਿਊ ਹੈ ਤੁਸੀਂ ਵੇਖ ਸਕਦੇ ਹੋ ਇਹ ਮਸਜਿਦ ਦਾ ਬਾਹਰੋਂ ਵਿਊ ਹੈ ਸਭ ਨੂੰ ਪਹਿਲੇ ਤੁਹਾਨੂੰ ਜਿਹੜੀ ਚੀਜ਼ ਵਿਖਾ ਰਿਹਾ ਉਹ ਮੇਰੇ ਪਿੱਛੇ ਤੁਸੀਂ ਇੱਕ ਸਕੂਲ ਵੇਖ ਰਹੇ ਹੋ ਗੌਰਮੈਂਟ ਗਰਲਸ ਹਾਈ ਸਕੂਲ ਖਿੱਚੀਆਂ ਇਹ ਮੇਰੇ ਪਿੰਡ ਦਾ ਜਿਹੜਾ ਗਰਲਸ ਦਾ ਹਾਈ ਸਕੂਲ ਹੈ ਹੁਣੇ ਹੁਣੇ ਹੀ ਆਈ ਹੋਇਆ ਅਜੇ ਤੱਕ ਪ੍ਰੋਪਰ ਕਲਾਸਾਂ ਨਹੀਂ ਬਣ ਗਈਆਂ ਤਕਰੀਬਨ ਸਾਲ ਇੱਕ ਹੋਇਆ ਇਹਨੂੰ ਜਿਹੜਾ ਨਾ ਹਾਈ ਹੋਏ ਨੂੰ ਇਹਨੂੰ ਹੁਣ ਮੈਂ ਤੁਹਾਨੂੰ ਜਾ ਕੇ ਥੋੜ੍ਹਾ ਜਿਹਾ ਇਹਦਾ ਅੰਦਰੂਨੀ ਚੀਜ਼ਾਂ ਵਿਖਾਉਣਾ ਇਹ ਜਿਹੜੇ ਤੁਸੀਂ ਪਿੱਛੇ ਵੇਖ ਰਹੇ ਹੋ ਇਹ ਇਹਦੇ ਤਿੰਨ ਮੇਨ ਕਮਰੇ ਨੇ ਇਹਦੇ ਵਿੱਚ ਹੀ ਨਾਲ ਦਫ਼ਤਰ ਅਟੈਚ ਹੈ ਔਰ ਉਸ ਤੋਂ ਬਾਅਦ ਕੁਝ ਕਮਰੇ ਇਸ ਸਾਈਡ 'ਤੇ ਨੇ ਔਰ ਇੱਕ ਕਮਰਾ ਇਸ ਸਾਈਡ 'ਤੇ ਅਤੇ ਇਹਦਾ ਸਾਹਮਣੇ ਜਿਹੜਾ ਤੁਹਾਨੂੰ ਬਾਹਰਲੀ ਸਾਈਡ ਤੋਂ ਮੈਂ ਮੇਨ ਗੇਟ ਵਿਖਾਇਆ ਨਾ ਉਹ ਵੇਖੋ ਸਾਹਮਣੇ ਮੇਨ ਗੇਟ ਹੈ ਉੱਥੋਂ ਦਾਖਲ ਹੋਣਾ ਹੈ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਇਹ ਹੁਣ ਜਿਹੜਾ ਤੁਹਾਨੂੰ ਵਿਖਾਉਂਦਾ ਪਿਆ ਇਹ ਅਸੈਂਬਲੀ ਹਾਲ ਹੈ ਸਕੂਲ ਦਾ ਇਹਦੇ ਵਿੱਚ ਅਸੈਂਬਲੀ ਹੁੰਦੀ ਹੈ ਅਤੇ ਇੱਥੇ ਬੱਚੀਆਂ ਦੁਆ ਸੁਬਹਾ ਤਲਾਵਤ ਕੁਰਾਨ ਪਾਕ ਕਰਕੇ ਅਤੇ ਫਿਰ ਆਪਣੇ ਦਿਨ ਦਾ ਆਗਾਜ਼ ਕਰਦੇ ਨੇ ਅਤੇ ਉਸ ਤੋਂ ਬਾਅਦ ਜਿਹੜੀ ਇਹ ਸਾਹਮਣੇ ਕੌਮੀ ਤਰਾਨਾ ਲਿਖਿਆ ਹੈ ਕਿਉਂਕਿ ਅਸੈਂਬਲੀ 'ਚ ਕੌਮੀ ਤਰਾਨਾ ਔਰ ਦੁਆ ਜਿਹੜੀ ਹੈ ਉਹ ਪੜ੍ਹੀ ਜਾਂਦੀ ਹੈ ਔਰ ਮੈਂ ਤੁਹਾਨੂੰ ਦੁਆ ਵੀ ਲਿਖੀ ਹੈ ਵਿਖਾ ਦਿੰਦਾ ਇਹ ਵੇਖੋ ਸਰ ਇਹ ਸਾਹਮਣੇ ਦੁਆ ਲਿਖੀ ਹੈ ਜਿਹੜੀ ਲਾਮਾ ਇਕਬਾਲ ਸਾਹਿਬ ਦੀ ਦੁਆ ਲਪਿਆਤੀ ਹੈ ਦੁਆ ਬਣ ਕੇ ਤਮੰਨਾ ਮੇਰੀ ਵਿਊਜ਼ ਮੈਂ ਕੁਝ ਸ਼ੋਟ ਲੈ ਰਿਹਾ ਫੁੱਲਾਂ ਦੇ ਅਤੇ ਪੌਦਿਆਂ ਦੇ ਤੁਸੀਂ ਉਹ ਵੇਖੋ
व्यूज है जो थो मैं इमारत सारी विखाई है ना ये पिछे भी ना नवे कमरे बने ने एक नवा ब्लॉक बने क्योंकि थानू पता है कि थानू मैं दसिया अगे कि यह हाई स्कूल होया हाई स्कूल होने तो बाद अपग्रेड कर दिता है। यह सामने वेख रहे हो चार कमरे जड़े ने नवे बनाए गए हैं और यह सारा पिछला ना प्ले ग्राउंड है यानी कि मैदान है खाली है ये बच्चियों के खेडन वास्ते और सरगर्मियों वास्ते यह खाली जगह रखी गई है। यह हूँ तुम मैं वेख रहे हो यदि दीवार के उत्ते इस बाद मैं थोड़ा विखाना यह पिछे जोड़ा स्कूल है ये अगे जो थो विखाया गवर्नमेंट गर्ल्स स्कूल है। ये एक मज़ेदार गल है साढ़े पिंड की कि यह जोड़ा स्कूल है ना यह वेखो मगर भी एक स्कूल है यह बॉयज़ स्कूल है गवर्नमेंट का जोड़ा बॉयज़ स्कूल है और इन्हों की जी दीवार है वह बिल्कुल एक ही है सांझी दीवार है और इस साइड से जोड़ा बॉयज़ स्कूल है वह प्ले ग्राउंड है और उस साइड से बच्चियों का स्कूल है। सामने तुम वेख रहे हो गवर्नमेंट एलीमेंट्री स्कूल खिचियाँ मैं थोड़ा जूम करके भी चेक करा लेना इंशाला हूँ असं अपने जेडे ना बॉयज़ स्कूल आ गए हैं तो ये साड़िया काफ़ी जड़िया ने वो यादा वबस्था ने साडा स्कूल जरा सामने पोल लगे ने इतने सारा प्ले ग्राउंड जोड़ा है इतने फुटबॉल ए सामने पिच बनी है जी ये क्रिकेट खेडी जाती है यानी कि क्रिकेट वगैरह फुटबॉल और सामने और जड़ी जगह है उत्थे नैट लगता है वॉलीबॉल का नैट लगता है क्योंकि थानू पता है कि पिंड थावां ते नैट वॉलीबॉल जड़ा है वो बहुत लाइक किया जाता है। मैं जाता पाया तो एक मैं होर गल याद आ गई स्कूल की जी इंटरस्टिंग सब नाल इंटरस्टिंग चीज़ है कि आ जड़ा सामने तुसी बोर्ड वेख रहे हो ना ये तकरीबन पता नहीं मैनू नहीं पता कि किन्ने साल ही पुराना है तो यह स्कूल की जी इमारत बनी है ना वो नाल भी मैनू शक है कि पुराना है तो लेकिन यदि वेखो अजे भी कैम दैम है तो इनू जरिए भी फर्क अजे तक नहीं पिया और वेखो अगह कि चलता है क्योंकि ये कि साढ़े ये जड़े जो ये पौधा लगा सी जो छोटा हों उदो बजुर्ग आन तो उस तो बाद जवान होए और फौत हो गए लेकिन ये अजे भी उत्थे ही कायम है। सामने तुसी गेट वेख रहे हो ये अगे तुसी बाहरों वेख्या हुण तुसी थानू मैं अंदरों विखा रहा है यह सामने राहदारी आ रही है सारा सोलंग लगा है और ये नाल नाल यह पौधे लगे ने बड़ा ही खूबसूरत मंजर पेश करते हैं और यह सीधे राहदारी है इस साइड से पौधे को नहीं लगे हुए तो इस साइड से सारे पौधे लगे ने घास वगैरह लगा है तो यदि वजह है कि इस साइड से क्रिकेट और तुहानू दस्या कि फुटबॉल का जो ग्राउंड है ना वो ये वॉलीबॉल का ग्राउंड भी इस साइड से क्योंकि साढ़े पिंड दे विच एक ही ग्राउंड है उस ग्राउंड बाद एक ग्राउंड है लेकिन उसनों भी खत्म ना नहीं किया गया और अगर पौधे लगते तो यह ग्राउंड भी खत्म हो जाना तो यह पौधे ला दिते गए इस साइड से लेकिन इस साइड नू खाली रखा गया ताकि जेडे इत्थे नौजवान ने वो अपनी क्रिकेट दिया और फुटबॉल दिया वॉलीबॉल दिया जो भी गेम दिया सरगर्मियां ने वो जारी रख सकें लेकिन इस साइड से माशाल्लाह बहुत ही खूबसूरत है। पर इस स्कूल आ के मेरी कुछ फीलिंग ही ना चेंज हो गई है थोड़ा मैं किमें दस सकता अल्फाजा के मेरे को लफ्ज़ नहीं आए क्योंकि इस स्कूल मैं खुद तीसरी जमात रख के यानी कि अठ तिकर मैं इतने मैं मिडल अपनी इतने ही पूरी की है और इस नाल मेरे उस्तादा नाल और इतने बच्चों नाल और इस स्कूल ना मेरी बहुत ही यादा वबस्था ने। तो मैं इस स्कूल दाखिल होया ना तो उस दिन मैं उत्थे सामने किकर होंदा उत्थे सी बैंदे होंदे आ साढ़े सार होंदे आ सुहेल साहब अल्लाह पाक उन्हां नूं जन्नत घर देवे और उस तो बाद जो असी फोर क्लास च होए तो यह सामने क्लास आई और उस तो बाद चलदे आया फाइव विच और अगे सिक्स सैवन और एंड वाला कमरा एट का तो उहदे विच सामने जिहड़ा है वह स्कूल का जिहड़ा ऑफिस है दफ्तर वगैरह ने और इहदे विच पहले जिहड़ा यह तुसी गार्डन वेख रहे हो यह गार्डन कोई ना इत्थे खाली जगह ही आई इत्थे बाद गार्डन वगैरह बनाया गया ये गाह ला के और ये पौधे ला दिते गए यह सामने चेक करो माशाल्लाह बहुत खूबसूरत और यह सारा यदा असेंबली हाल है जिहड़ा तुसी सारा वेख रहे हो ना
ਇਹ ਸਾਰਾ ਅਸੈਂਬਲੀ ਹਾਲ ਹੈ ਇਹਦੇ ਵਿੱਚ ਅਸੈਂਬਲੀ ਹੁੰਦੀ ਹੈ ਵਿਊਅਰਸ ਇਹ ਸਾਰਾ ਜਿਹੜਾ ਤੁਸੀਂ ਪਿੱਛੇ ਘਾਸ ਵੇਖ ਰਹੇ ਹੋ ਔਰ ਇਹ ਪਲਾਟ ਬਣੇ ਨੇ ਇਹ ਹਰ ਕਲਾਸ ਨੂੰ ਨਾ ਟੀਚਰਸ ਸਾਡੀ ਵਾਰੀ ਵੀ ਇਸ ਤਰ੍ਹਾਂ ਹੀ ਹੁੰਦਾ ਕਿ ਹਰ ਕਲਾਸ ਨੂੰ ਅਲੱਗ ਅਲੱਗ ਦੇ ਦਿੰਦੇ ਹਨ ਵੀ ਇਹ ਤੁਹਾਡੇ ਕੋਲ ਪਲਾਟ ਹੈ ਅਤੇ ਤੁਸੀਂ ਇਹਨੂੰ ਮੇਨਟੇਨ ਕਰਨਾ ਇਹਦਾ ਇਹਨੂੰ ਪਾਣੀ ਲਾਉਣਾ ਇਹਦਾ ਖਿਆਲ ਰੱਖਣਾ ਔਰ ਇਹ ਸਾਡਾ ਦੇਸੀ ਮਾਹੌਲ ਜਿਹੜਾ ਪਿੰਡਾਂ ਥਾਵਾਂ 'ਤੇ ਇਹ ਤੁਸੀਂ ਵੇਖ ਰਹੇ ਹੋ ਨਲਕਾ ਲੱਗਾ ਦੇਸੀ ਮਾਹੌਲ ਹੈ ਅਤੇ ਉਂਝ ਵੀ ਪਾਣੀ ਫਰਾਹਮ ਕੀਤਾ ਜਾਂਦਾ ਲੇਕਿਨ ਇਹ ਨਲਕਾ ਵੀ ਜ਼ਰੂਰ ਤੁਹਾਨੂੰ ਹਰ ਪਿੰਡ ਦੇ ਸਕੂਲ ਦੇ ਵਿੱਚ ਨਲਕਾ ਜ਼ਰੂਰ ਮਿਲੇਗਾ ਇਹ ਚੀਜ਼ ਤੁਹਾਨੂੰ ਸ਼ਹਿਰ 'ਚ ਨਾ ਮਿਲੇਗੀ ਇਹਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਉਮੀਦ ਕਰਸਾਂ ਕਿ ਵੀਡੀਓ ਤੁਹਾਨੂੰ ਪਸੰਦ ਆਈ ਅਸੀਂ ਅਗਰ ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਔਰ ਕਮੈਂਟ ਕਰੋ ਔਰ ਦੋਸਤਾਂ ਨਾਲ ਸ਼ੇਅਰ ਕਰੋ ਇੱਕ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਅੱਲਾਹ ਹਾਫਿਜ਼